ये गेट थर्माकोल तो तैयार किया जी, ये गुरबाणी के शब्द उच्चारण किए ते उस तो बाद जी यह गुम्मद है जो मोमत नाल तैयार होया ते अपना उपर छिक्के तो बनाए हुए खंडा जी है ते उस तो बाद जी यह सैड दियाँ खिड़कियां ने ते यह सैड दे बड़ा गेट है जो ये भी थर्माकोल दे विच फिट किया होया है ते छोटी खिड़की है जी ते इहदे बैक ते बारी है जी दे उत्ते गुम्मद लग्या होया है ये भी मोम ते तैयार होया ते यह सैड ते फिर खिड़की आ जाती है ते इस तरीके नाल ये मोम तो छोटे गुम्मद तैयार किए ते बड़ा गुम्मद ते इन्हां ते उपर लग्या होया छिक्का ये झंडा साहब भी अपां ने दे उत्ते कपड़ा चढ़ा के वधिया बनाया होया जी। उस परमात्मा ने हर मनुख नूं कोई ना कोई कला बख्शी है, किसी दे अंदर वो कला उजागर हो जाती है, कई अपनी कला नूं पहचाने बिना वह दबी रह जाती है। जिन्हां नूं कला बख्शी है कदे भी उन्होंने अपनी आर्थिक तंगी भी नहीं देखी। हो सकता कई बारी बहुत वधिया परिवारक तौर पर हालात वधिया मजबूत होने दे कारण बंदे दी उह कला खिंडके रह जाती, उहदी पहचान नहीं कर पाउंदा। कर कई बार झुंगियां दे विच जम्मे होए भी जिन्हां दे कोल कला होवे, हुनर बख्शिया होवे परमात्मा ने, पर वह अपनी कला नूं अंजाम दे ही दिंदे ने। इहो जिही मिसाल मोहाली जिले दे खरड़ नेड़ले पिंड रुड़की जिथों एक नौजवान ने श्री हरिमंदर साहब का मॉडल बहुत ही मेहनत दे नाल तैयार किया, हर पक्ष तो पूरा ध्यान रखिया, जिमें दे हर रोशनदान बारी निशान साहब गुंबद पूरे नक्शे दे नाल तैयार किए ने, बहुत मेहनत की है पूरा शौक दे नाल, जिथे वो अपनी सर्विस भी करते ने, समा कढ के इस प्रोजेक्ट नूं भी नाल दी नाल उन्होंने सिरे चाढ़िया। ये सारा कुछ उन्होंने किमें किया, किमें शौक पैदा होया, की कुछ इस ते लग्या, वो सारी जानकारी असी तुहाडे नाल सांझी करांगे। इन्हें जी साडे नाल हाजिर पिंड रुड़की खाम दे सरदार अवतार सिंह भाई साहब, तुसी जो हरिमंदर साहब का मॉडल तैयार किया है ते इस दे बारे भी आपां गल करांगे। पहला तां तुहाडे जीवन बारे संखेप झात उस तो भी जाणू करवाइए ते कित्थों तक आप जी पढ़े हो? मैट्रिक पिंड त्यूड़ तो पढ़े हैं। असीं हुण की कम कर रहे हो जी? असीं स्वराज कंपनी च कम करदे हां, चप्पर चिड़ी। अच्छा जी, ते जो तुहाडे अंदर हुनर सी, कला सी, ओ किवें पढ़दिआं दे समय तो ही जां तुसीं बाद दे विच कोई इस नूं अंजाम दिता? ये असी बाद च अंजाम दिता कि कई साल पहला असी हरिमंदर साहब तो एक हरिमंदर साहब का तस्वीर लियांदी सी, उन्हूं देख के मन दे विच होया कि असी ये मॉडल तैयार करिए हरिमंदर साहब का। इस तो पहला कोई होर भी इदा तकनीकी तौर पर तैयार किया है जां पहले ही ये तुहाडा मॉडल ही तैयार किया हरिमंदर साहब का? उस तो पहला असी बच्चों के खिलौने जिदा छोटे बच्चों के वास्ते जिदा छोटा रेहड़ी बना ली, अपा तंगी बना ली, इदा के भी शौक से मैनू। ये शौक वजो ही कर रहे हो जां तुहाडा कोई किता भी है उन्होंने अगे कदे व्यापार भी किया, कोई बेचते हैं जां शौक के तौर पर तैयार? नहीं, ये सिर्फ शौक लई है, कोई किता नहीं है, ये सिर्फ शौक लई बनाया, मन दे विच इच्छा इस चीज़ की कि मॉडल बनाउणा हरिमंदर साहब का। तो जिमें हुण तुसीं चारे पासे लिखिया भी है जो अगे हरिमंदर साहब ते लिखिया, उस तरह तुसीं ये भी अगे शब्द भी लिखे ने, डिठे सभे थाव नहीं तुत जिहा, तन तन श्री गुरु रामदास जी, ते भावें उसकी शोभा दे विच शब्द भी अंकित कीते ने। ते ये तुसीं फिर किवें इत्थे टेप करवाए हैं जां तुसीं मार्कर दे नाल? ये असीं टेप करवाए जी, मार्कर दे नाल ये ठीक नहीं ते बैठ रहे, उहदे नाल असीं ये टेप करवा ले सी। ते किवें हुण तुसीं अग्गे पीढ़ी नूं की सुनेहा देना चाहुंदे आ कि कईआं दे अंदर कई वारी कला हुंदी है उह पारखूं ना मिलण कारण जां कई वार घर दीआं तंगीआं तुरशियां दे कारण उह उजागर नहीं हो पाउंदी? असीं तां इही कहिंदे कि जो भी नौजवान बच्चे ऐ बच्चियां ऐ उहनां नूं इही करना चाहिए कि जो भी उन्होंने मन के कला है, किसी भी टाइप की कला है, कोई धार्मिक है या नहीं भी धार्मिक है, वो उन्होंने करनी चाहिए है। ये तुहाडे मन दे विच कीमें आया कि हरिमंदर साहब का मॉडल ही तैयार किया जाए, क्योंकि आम कोई होर चीज़ बनाउणी तो छोटी बन जाती है, तो बड़ा बनना सीगा क्योंकि कई बरीकियां का ध्यान रखना पैना सी, समा भी लगना सी, ते है भी बड़ा मुश्किल है,
ਤੇ ਕਿਵੇਂ ਤੁਹਾਡੇ ਮਨ ਵਿੱਚ ਆਇਆ ਕਿ ਮੈਂ ਇਸ ਕੰਮ ਨੂੰ ਸਿਰੇ ਚਾੜਾਂ, ਜਿਵੇਂ ਤੁਸੀਂ ਦੱਸ ਰਹੇ ਕਿ 4 ਸਾਲ ਦੇ ਕਰੀਬ ਸਮਾਂ ਤੁਹਾਨੂੰ ਲੱਗਾ? ਬਸ ਮੇਰੇ ਮਨ ਦੇ ਵਿੱਚ ਕੁਦਰਤ ਨਹੀਂ ਪਾਇਆ ਇਹ, ਮੈਨੂੰ ਤਾਂ ਕੋਈ ਧਿਆਨ ਵਿੱਚ ਵੀ ਨਹੀਂ ਤਾਂ ਕਿ ਕੁਦਰਤ ਨਹੀਂ ਪਾਇਆ ਕਿ ਅਚਾਨਕ ਬੈਠੇ ਬੈਠੇ ਮੇਰੇ ਦਿਮਾਗ 'ਚ ਆਇਆ ਕਿ ਮੈਂ ਹਰਿਮੰਦਰ ਸਾਹਿਬ ਦਾ ਮਾਡਲ ਬਣਾਵਾਂ। ਬਸ ਅੱਗੇ ਕੀ ਚਾਹਤਾ ਹੋਰ ਕੁਝ ਕਰਨ ਦੀ? ਅੱਗੇ ਦੇਖੋ ਜੀ, ਹੁਣ ਅੱਗੇ ਦਾ ਅਜੇ ਤਾਂ ਸੋਚਿਆ ਨਹੀਂ ਕੁਛ ਹੈਗਾ। ਇਸ ਤੋਂ ਤੁਹਾਨੂੰ ਕਿੰਨੀ ਕੁ ਮਨ ਨੂੰ ਖੁਸ਼ੀ ਹੈ, ਤੁਹਾਡੇ ਪਰਿਵਾਰ ਨੇ ਕਿੰਨਾ ਕੁ ਸਾਥ ਦਿੱਤਾ ਕਿ ਮੈਂ ਹਰਿਮੰਦਰ ਸਾਹਿਬ ਦਾ ਮਾਡਲ ਤਿਆਰ ਕੀਤਾ ਹੈ, ਅਤੇ ਇਹਦੀ ਇੱਕ ਸੇਵਾ ਸਮਝਦੇ ਤੁਸੀਂ? ਅਸੀਂ ਸੇਵਾ ਦੇ ਤਰ੍ਹਾਂ ਹੀ ਇਹਨੂੰ ਸੇਵਾ ਹੀ ਸਮਝਦੇ, ਅਤੇ ਸੇਵਾ ਹੀ ਹੈ ਅਤੇ ਸਾਡੇ ਪਰਿਵਾਰ ਨੇ ਸਾਰੇ ਨੇ ਸਾਥ ਦਿੱਤਾ। ਇਸ ਦੇ ਰਾਹੀਂ ਕਿ ਜਦੋਂ ਕੋਈ ਦੇਖੇਗਾ ਬੱਚੇ ਤਾਂ ਉਹਨਾਂ ਦੇ ਅੰਦਰ ਧਾਰਮਿਕ ਸ਼ਰਧਾ ਵੀ ਪੈਦਾ ਹੁੰਦੀ ਹੈ, ਕਿਉਂਕਿ ਤੁਸੀਂ ਕੋਈ ਮੱਥਾ ਟੇਕਣ ਲਈ ਬੁੱਤ ਪ੍ਰਤੀ ਦੇ ਤੌਰ 'ਤੇ ਤਾਂ ਨਹੀਂ, ਪਰ ਹਰਿਮੰਦਰ ਸਾਹਿਬ ਨੂੰ ਕਿ ਸਮਝਿਆ ਜਾਵੇ ਦੇਖ ਕੇ ਕਿ ਜੋ ਸਾਡੇ ਧਾਰਮਿਕ ਸਥਾਨ ਹਨ ਕਿ ਉਹ ਸਾਡੇ ਘਰਾਂ ਦੇ ਵਿੱਚ ਇੱਕ ਮਾਡਲ ਦੀ ਤਰ੍ਹਾਂ ਵੀ ਮੌਜੂਦ ਹੋਣ, ਜਿਨ੍ਹਾਂ ਨੂੰ ਦੇਖ ਕੇ ਸਾਡੀ ਖਿੱਚ ਧਰਮ ਪ੍ਰਤੀ ਵਧੀਏ, ਅਤੇ ਅਸੀਂ ਜਾ ਕੇ ਦੇਖੀਏ ਜਦੋਂ ਇਹ ਦੇਖਣਗੇ ਨਵੇਂ ਬੱਚੇ ਕਿ ਹਰਿਮੰਦਰ ਸਾਹਿਬ ਕਿਸ ਤਰ੍ਹਾਂ ਦਾ ਹੋਵੇਗਾ, ਫਿਰ ਉਹਨਾਂ ਦੇ ਵੀ ਜਾ ਕੇ ਅਸੀਂ ਦਰਸ਼ਨ ਕਰੀਏ। ਬਿਲਕੁਲ ਜੀ, ਇਹ ਬੱਚਿਆਂ ਦੇ ਵਿੱਚ ਇਹ ਭਾਵਨਾ ਪੈਦਾ ਹੋਊਗੀ ਇਹਨੂੰ ਦੇਖ ਕੇ ਕਿ ਹਰਿਮੰਦਰ ਸਾਹਿਬ ਹੈ ਇਹ, ਕਿੱਥੇ ਅਸੀਂ ਉੱਥੇ ਦੇਖਣ ਜਾਈਏ ਉਹਨੂੰ, ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ ਸ਼ਹਿਰ ਦੇ, ਵੀ ਅਸੀਂ ਉਹਨੂੰ ਦੇਖਣ ਜਾਈਏ, ਭਾਵਨਾ ਪੈਦਾ ਹੋਊਗੀ, ਧਾਰਮਿਕ ਖਿਆਲ ਵੀ ਆਉਣਗੇ ਉਹਨਾਂ ਦੇ ਕਿ ਅਸੀਂ ਸਿੱਖ ਧਰਮ ਬਾਰੇ ਵੀ ਉਹਨਾਂ ਨੂੰ ਨੌਲੇਜ ਆਵੇਗੀ। ਹਾਂ, ਇੱਕ ਤਰ੍ਹਾਂ ਨਾਲ ਤੁਸੀਂ ਇਹਦਾ ਸਿੱਖੀ ਦਾ ਪ੍ਰਚਾਰ ਕਰਨ ਦੀ ਵੀ ਕੋਸ਼ਿਸ਼ ਕੀਤੀ? ਬਿਲਕੁਲ ਜੀ, ਸਿੱਖੀ ਦਾ ਪ੍ਰਚਾਰ ਹੋਊਗਾ ਇਹਦੇ ਨਾਲ ਜੀ, ਅਸੀਂ ਇਹ ਵੀ ਕੋਸ਼ਿਸ਼ ਕੀਤੀ ਹੈ ਕਿ ਸਿੱਖੀ ਦਾ ਪ੍ਰਚਾਰ ਹੋਵੇ। ਹੋਰ ਪਿੰਡ ਵਾਸੀਆਂ ਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਮਿਲੀ, ਕੋਈ ਪੰਚਾਇਤ ਜਾਂ ਹੋਰ ਉਹਨਾਂ ਨੇ ਦੇਖਿਆ, ਕੋਈ ਕੋਈ ਤੁਹਾਡੀ ਸ਼ਲਾਘਾ ਹੋਈ? ਬਿਲਕੁਲ ਜੀ, ਅਸੀਂ ਆਪਣਾ ਪ੍ਰਧਾਨ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਪਿੰਡ ਰੁੜਕੀ ਖਾਮ ਦੇ, ਉਹਨਾਂ ਨੂੰ ਵੀ ਦਿਖਾਇਆ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਵੀ ਅਸੀਂ ਦਿਖਾਇਆ, ਉਹਨਾਂ ਨੇ ਵੀ ਸ਼ੋਭਾ ਕੀਤੀ ਹੈ। ਅਗਰ ਸ਼੍ਰੋਮਣੀ ਕਮੇਟੀ ਜਾਂ ਹੋਰ ਸੰਸਥਾਵਾਂ ਤੁਹਾਡਾ ਹੌਸਲਾ ਵਧਾਉਣ ਅਤੇ ਤੁਹਾਡੀ ਸਹਾਇਤਾ ਕਰਨ, ਤੁਸੀਂ ਕੀ ਚਾਹੁੰਦੇ ਕਿ ਹੋਰ ਵੱਧ ਕੇ ਕੁਝ ਚੰਗਾ ਕੀਤਾ ਜਾਵੇ? ਹਾਂਜੀ, ਸਿੱਖੀ ਦੇ ਲਈ, ਹਾਂਜੀ ਬਿਲਕੁਲ ਜੀ, ਅਸੀਂ ਇਹੀ ਚਾਹਵਾਂਗੇ ਕਿ ਇਹ ਤੋਂ ਵਧੀਆ ਬਣੇ, ਹੋਰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕੋਈ ਹੋਰ ਸਿਸਟਮ ਬਣੇ, ਉਹਦੇ ਵਿੱਚ ਅਸੀਂ ਵੀ ਆਪਣਾ ਸਹਿਯੋਗ ਦਾ। ਅਵਤਾਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ, ਜਦੋਂ ਤੁਸੀਂ ਇਹ ਮਾਡਲ ਤਿਆਰ ਕੀਤਾ ਅਤੇ ਕਿਹੜਾ ਕਿਹੜਾ ਸਮਾਨ ਤੁਹਾਨੂੰ ਲਿਆਉਣਾ ਪਿਆ ਇਹਦੇ ਲਈ, ਅਤੇ ਕਿੰਨਾ ਸਮਾਂ ਲੱਗਾ? ਸਭ ਤੋਂ ਪਹਿਲਾਂ ਤਾਂ ਜੀ ਲੱਕੜ ਲਿਆਉਣੀ ਪਈ ਮੈਨੂੰ, ਲੱਕੜ ਦਾ, ਅਤੇ ਉਹ ਤੋਂ ਬਾਅਦ ਮੈਨੂੰ 5 ਤੋਂ 6 ਸਾਲ ਦੇ ਵਿੱਚ ਵਿੱਚ ਇਹਨਾਂ ਦਾ ਸਮਾਂ ਜਿਹੜਾ ਲੱਗਿਆ। ਅੱਛਾ, ਲੱਕੜ ਦੀ ਬਜਾਏ ਹੋਰ ਕੀ ਕੀ ਵਰਤਿਆ ਗਿਆ ਇਹਦੇ ਵਿੱਚ? ਹੋਰ ਇਹਦੇ ਵਿੱਚ ਮੋਮ ਦੇ ਗੁੰਮਦ ਬਣਾਏ ਗਏ, ਅਤੇ ਬੜੇ ਗੁੰਮਦ ਦੇ ਸਾਈਡਾਂ 'ਤੇ MC ਲਾਈ ਗਈ, ਅਤੇ ਆਪਣਾ ਛਿੱਕੇ ਦੇ ਵਿੱਚ ਇਹ ਕਈ ਪਾਰਟ ਇਹਦੇ ਵਿੱਚ ਛਿੱਕਿਆਂ ਦੀ ਲੱਗਿਆ ਹੋਇਆ, ਜਿੱਦਾਂ ਇਹਦੇ ਖੰਡਾ ਸਾਹਿਬ ਹੈ। ਇਹ ਹੋ ਗਿਆ ਜੀ ਤੁਹਾਡਾ ਛਿੱਕਿਆਂ ਦਾ। ਅੱਛਾ, ਗੁੰਮਦ ਹੋ ਗਏ ਜੀ ਤੁਹਾਡੇ ਮੋਮ ਦੇ। ਅੱਛਾ, ਇਹ ਲੱਕੜ ਲੱਗੀ ਵੀ ਹੈ ਅਤੇ ਵਿੱਚ ਸਾਈਡਾਂ 'ਤੇ ਥਰਮਾਕੋਲ ਵੀ ਲੱਗਾ। ਹਾਂਜੀ, ਸਾਈਡਾਂ 'ਤੇ ਇਹਦੇ ਥਰਮਾਕੋਲ ਲੱਗਿਆ ਹੋਇਆ, ਅਤੇ ਉਹਦੇ ਉੱਤੇ ਜਿੱਦਾਂ ਚਮਕਣੇ ਸਿਤਾਰੇ ਹੁੰਦੇ ਉਹ ਲਗਾਏ ਹੋਏ। ਇਹ ਤੁਸੀਂ ਹੁਣ ਸਾਈਡਾਂ 'ਤੇ ਜੋ ਬਾਰੀਆਂ ਰੱਖੀਆਂ ਜਾਲੀਆਂ, ਇਹ ਕੀ ਲਗਾਇਆ? ਇਹ ਲੱਕੜ ਲਗਾਈ ਹੈ ਜੀ, ਇਹ ਹੱਥ ਨਾਲ ਤਰਾਸ ਕੇ ਲਗਾਈ ਹੋਈ ਲੱਕੜ ਹੈ। ਅੱਛਾ ਜੀ, ਇਹਦੇ ਵਿੱਚ ਫਿਰ ਤੁਸੀਂ ਲਾਈਟਾਂ ਵੀ ਲਗਾਈਆਂ ਇਹ ਹਰ ਪੱਖ ਤੋਂ ਲਿਆ ਕੇ, ਉਹਦੇ ਵਿੱਚ ਕਿੱਦਾਂ ਤੁਸੀਂ ਫਿਰ ਉਹ ਫਿੱਟ ਕੀਤਾ ਹੈ? ਇਹ ਅਸੀਂ ਬੜੀ ਤਕਨੀਕ ਦੇ ਨਾਲ ਲਾਈਟਾਂ ਲਾਈਆਂ ਕਿ ਸਾਰੇ ਪਾਸੇ ਤੋਂ ਹਰਿਮੰਦਰ ਸਾਹਿਬ ਦੇ ਮਾਡਲ ਨੂੰ ਚਾਨਣਾ ਰਹੇ। ਅਵਤਾਰ ਸਿੰਘ ਜੀ, ਜਦੋਂ ਤੁਸੀਂ ਹਰਿਮੰਦਰ ਸਾਹਿਬ ਦਾ ਮਾਡਲ ਤਿਆਰ ਕੀਤਾ ਕਿ ਕਿਸ ਪਾਸੇ ਨੂੰ ਬਾਰੀਆਂ ਨੇ, ਗੁੰਬਦ ਨੇ, ਅਤੇ ਮੁੱਖ ਦਰਵਾਜ਼ਾ ਹੈ, ਦਰਸ਼ਨੀ ਡਿਊਟੀ ਹੈ, ਹਰ ਪੱਖ ਤੋਂ ਤੁਸੀਂ ਇਹਦਾ ਪੂਰਾ ਧਿਆਨ ਰੱਖਿਆ ਲੱਗਦਾ ਹੈ, ਅਤੇ ਉਹ ਸਾਰੇ ਜੋ ਬਰੀਕੀਆਂ ਹੈ ਉਹ ਪੂਰੀਆਂ ਕੀਤੀਆਂ ਇਹਦੇ ਵਿੱਚ? ਹਾਂਜੀ, ਆਪਾਂ ਨੇ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰੀ ਹੈ ਕਿ ਜੋ ਹਰਿਮੰਦਰ ਸਾਹਿਬ 'ਤੇ ਬਾਰੀਆਂ ਜਾਂ ਦਰਵਾਜ਼ੇ ਰੱਖੇ ਹੋਏ ਹੈ ਉਹਨਾਂ ਦੇ ਨਾਲ ਹੀ ਮੇਲ ਖਾਂਦੇ ਹੋਣ। ਕਿਵੇਂ ਫਿਰ ਇਹ ਫੋਟੋ ਨੂੰ ਦੇਖ ਕੇ ਤਿਆਰ ਕੀਤਾ, ਇਕੱਲੀ ਇਕੱਲੀ ਚੀਜ਼ ਕਿਵੇਂ ਚਾਰੇ ਪੱਖ ਤੋਂ ਇਹਨੂੰ ਉਹੀ ਸ਼ਕਲ ਦੇਣ ਦੀ ਤੁਸੀਂ ਕੋਸ਼ਿਸ਼ ਕੀਤੀ? ਬਿਲਕੁਲ ਜੀ, ਅਸੀਂ ਇਹ ਜਿਹੜੀ ਤਸਵੀਰ ਫੋਟੋ ਲਿਆਂਦੀ ਹੋਈ ਹੈ ਜੀ, ਉਸੀ ਦੇ ਹਿਸਾਬ ਨਾਲ ਸਾਰਾ ਕੀਤਾ ਹੋਇਆ। ਅੱਛਾ, ਅਤੇ ਤੁਹਾਡਾ ਜਦੋਂ ਤਿਆਰ ਹੋ ਗਿਆ ਹੈ, ਹੁਣ ਕੀ ਅਗਲੀ ਤੁਹਾਡਾ ਇਰਾਦਾ ਹੈਗਾ, ਇਹਨੂੰ ਘਰ ਦੇ ਵਿੱਚ ਰੱਖ ਰਹੇ ਹੋ ਜਾਂ ਕਿਤੇ ਭੇਟ ਕਰ ਰਹੇ ਹੋ ਜਾਂ ਕਿਸੇ ਦਿਖਾਉਣਾ ਚਾਹੁੰਦੇ ਹੋ ਹੋਰ ਧਾਰਮਿਕ ਹਸਤੀਆਂ ਨੂੰ ਬੁਲਾ ਕੇ? ਅਸੀਂ ਧਾਰਮਿਕ ਹਸਤੀਆਂ ਨੂੰ ਦਿਖਾਉਣਾ ਵੀ ਚਾਹੁੰਦੇ ਹਾਂ, ਬਾਕੀ ਅਸੀਂ ਇਹਨੂੰ ਸ਼ੀਸ਼ੇ ਦੇ ਕਵਰ 'ਚ ਸ਼ੋਪੀਸ ਦੀ ਤਰ੍ਹਾਂ ਹੀ ਰੱਖਾਂਗੇ।